ਭਾਰਤ ਵਿੱਚ ਸੱਤਾ ਦੇ ਤਬਾਦਲੇ ਨੂੰ 70 ਸਾਲ ਬੀਤ ਚੁੱਕੇ ਨੇ, ਪਰ ਅਜੇ ਵੀ ਭਾਰਤ ਦੇ ਬਹੁਤ ਸਾਰੇ ਅਜਿਹੇ ਇਲਾਕੇ ਨੇ ਜਿੱਥੇ ਅੱਜ ਤੱਕ ਬਿਜਲੀ ਨਹੀਂ ਪਹੁੰਚੀ। ਇਸ ਦੀ ਇੱਕ ਮਿਸਾਲ ਅੰਮ੍ਰਿਤਸਰ ਦੇ ਇੰਦਰਪੁਰੀ ਦੀ ਹੈ, ਜਿਸ ਨੂੰ ਲੈ ਕੇ ਬੀਤੇ ਦਿਨੀ ਅਕਾਲੀ ਦਲ ਨੇ ਕਾਂਗਰਸ ਸਰਕਾਰ ਨੂੰ ਖੂਬ ਲਾਹਨਤਾਂ ਵੀ ਪਾਈਆਂ ਸਨ, ਪਰ ਅੱਜ ਇਸ ਮਾਮਲੇ ਉੱਤੇ ਬੋਲਦਿਆਂ ਹੋਇਆਂ ਕਾਂਗਰਸੀ ਵਿਧਾਇਕ ਡਾਕਟਰ ਰਾਜ ਕੁਮਾਰ ਵੇਰਕਾ ਨੇ ਭਰੋਸਾ ਦਿੱਤਾ ਹੈ ਕਿ ਇਸ ਇਲਾਕੇ ਦੇ ਵਿੱਚ 7 ਦਿਨਾਂ ਅੰਦਰ ਬਿਜਲੀ ਪਹੁੰਚਾ ਦਿੱਤੀ ਜਾਵੇਗੀ। ਦੇਖੋ ਜੀ, ਉੱਥੇ 7 ਘਰ ਹੈਗੇ ਆ ਜਿਨ੍ਹਾਂ 'ਚ ਬੱਤੀ ਨਹੀਂ, 7 ਘਰਾਂ ਦੇ ਮਾਮਲਾ, ਔਰ ਇਹ ਜਿਹੜਾ ਮਾਮਲਾ ਹੈਗਾ ਉਹ 10 ਸਾਲ ਅਕਾਲੀ ਦਲ BJP ਦੀ ਸਰਕਾਰ ਰਹੀ ਹੈ, ਉਹ ਕਹਿ ਰਹੇ ਕਿ ਅਸੀਂ ਇਹਨਾਂ ਨੂੰ ਬੜਾ ਕਿਹਾ, ਇਹਨਾਂ ਨੇ ਸਾਡਾ ਕੀਤਾ ਨਹੀਂ। ਫਿਰ ਮੈਂ ਬਿਜਲੀ ਬੋਰਡ ਵਾਲਿਆਂ ਨੂੰ ਬੁਲਾ ਕੇ ਪੁੱਛਿਆ ਸੀ ਵੀ ਇਹ ਕੀ ਮਾਮਲਾ ਹੈ, ਉਹਨਾਂ ਨੇ ਕਿਹਾ ਕਿ ਜਿਹੜੀਆਂ ਤਾਰਾਂ ਪੈਣੀਆਂ ਇਹਦਾ ਐਸਟੀਮੇਟ ਬਣਿਆ ਹੈ ਔਰ ਉਹਦੇ ਪੈਸੇ ਜਮ੍ਹਾਂ ਹੋਣੇ ਆ, ਉਹ ਪੈਸੇ ਇਹ ਗਰੀਬ ਆਦਮੀ ਜਮ੍ਹਾਂ ਨਹੀਂ ਕਰਾ ਸਕਦੇ ਸੀ। ਫਿਰ ਇਹ ਗੱਲ ਦਾ ਫੈਸਲਾ ਕੀਤਾ ਕਿ ਜਿੰਨੇ ਵੀ ਪੈਸੇ ਲੱਗਣਗੇ ਉਹ ਪੰਜਾਬ ਸਰਕਾਰ ਜਮ੍ਹਾਂ ਕਰਾਏਗੀ ਔਰ 10-15 ਦਿਨਾਂ ਦੇ ਅੰਦਰ ਉਹਨਾਂ ਦੇ ਘਰਾਂ 'ਚ ਬੱਤੀ ਜਾ। ਬਈ ਇਹਦੇ ਨਾਲ ਕੀ ਫਰਕ ਪੈਣਾ ਹੈ? ਪਹਿਲੀ ਗੱਲ ਤਾਂ ਇਹ ਹੈ ਕਿ ਉਹ ਰਾਜਨੀਤੀ ਕਰ ਰਹੇ ਹੈ, ਉਹ ਸੋਲਰ ਲਾਈਟਾਂ ਦੇ ਕੇ ਆਏ ਹੈ, ਬਈ ਸੋਲਰ ਲਾਈਟਾਂ ਦੇ ਨਾਲ ਸਾਰੀ ਜ਼ਿੰਦਗੀ ਲੰਘ ਜਾਣੀ ਜਿਹੜੀ ਉਹ ਲਾਈਟਾਂ ਹੈ। ਇਹ ਪੱਕੇ ਤੌਰ 'ਤੇ ਉਹਨਾਂ ਨੂੰ ਬਿਜਲੀ ਦੀ ਲੋੜ ਹੈਗੀ ਹੈ, ਔਰ ਮੈਂ ਤੁਹਾਨੂੰ ਜਿਸ ਤਰ੍ਹਾਂ ਕਿਹਾ ਕਿ ਇਹ ਉੱਥੇ 5-7 ਘਰ ਹੈਗੇ ਆ ਜਿਨ੍ਹਾਂ ਨੂੰ ਬਿਜਲੀ ਦੀ ਪ੍ਰੋਬਲਮ ਹੈਗੀ, ਉਹਦਾ ਹੱਲ ਜਲਦੀ ਕਰ ਦਿਆ। ਮੈਨੂੰ ਤਾਂ ਮੇਰੇ ਨੋਟਿਸ 'ਚ ਹੀ ਇਹ 15 ਦਿਨ ਪਹਿਲੇ ਆਈ ਹੈ ਗੱਲ, ਉਸੇ ਟਾਈਮ ਦੇ ਅਧਿਕਾਰੀਆਂ ਨੂੰ ਬੁਲਾ ਕੇ ਮੈਂ ਕਿਹਾ, ਔਰ ਉਹਨਾਂ ਨੇ ਜਦੋਂ ਮੈਂ ਬੁਲਾ ਕੇ ਉਹ ਬੰਦਿਆਂ ਨੂੰ ਪੁੱਛਿਆ, ਉਹਨਾਂ ਨੇ ਕਿਹਾ ਕਿ ਅਸੀਂ ਅਕਾਲੀ ਦਲ BJP ਦੇ ਕੋਲ ਬੜਾ ਲੰਬਾ ਸਮੇਂ ਤੋਂ ਜਾ ਰਹੇ ਹਾਂ, ਉਹਨਾਂ ਨੇ ਸਾਡੀ ਗੱਲ ਹੀ ਨਹੀਂ ਸੁਣੀ, ਅਤੇ ਮੈਂ ਕਿਹਾ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਉਹਨਾਂ ਨੇ ਕਿਹਾ ਕਿ ਹੁਣ ਤੁਹਾਡੇ ਕੋਲ ਆ ਗਏ, ਹੁਣ ਤੁਹਾਡਾ ਮਸਲਾ ਹੱਲ ਕਰ ਦਿਓ। ਉਹ ਆ ਗਏ, ਮੈਂ ਉਸੇ ਟਾਈਮ ਅਧਿਕਾਰੀਆਂ ਨੂੰ ਕਿਹਾ ਬਈ ਜਿੰਨੇ ਪੈਸੇ ਲੱਗਣਗੇ ਉਹ ਪੈਸੇ ਅਸੀਂ ਦਿਆਂਗੇ, ਉਹ ਬੱਤੀਆਂ ਲੱਗਣ।